ਤਾਂ ਮੌਸਮ ਦੀ ਗੱਲ ਕਰਾਂਗੇ। ਮੀਂਹ ਦਾ ਹਰ ਪਾਸੇ ਉਹੀ ਹਾਲ ਹੈ। ਸੌਣ ਦੀਆਂ ਝੜੀਆਂ ਤਾਂ ਸੁਣੀਆਂ ਸੀ, ਪਰ ਐਤਕੀ ਅੱਸੂ ਦੀ ਝੜੀ ਲੱਗੀ ਪਈ ਹੈ। ਬੇਮੌਸਮਾ ਮੀਂਹ ਹੈ ਜਿਹੜਾ, ਉਹ ਪਿਛਲੇ ਲਗਾਤਾਰ 3 ਦਿਨਾਂ ਤੋਂ ਪੈ ਰਿਹਾ ਹੈ। ਮੀਂਹ ਅਤੇ ਤੇਜ਼ ਹਵਾਵਾਂ ਨੇ ਪਿਛਲੇ 24 ਘੰਟਿਆਂ ਦੇ ਵਿੱਚ ਲਗਾਤਾਰ ਵਰ ਕੇ ਪੰਜਾਬ 'ਚ ਪੱਕਣ ਵੱਲ ਵੱਧ ਰਹੀਆਂ ਫਸਲਾਂ ਨੂੰ ਢੇਰੀ ਕਰ ਦਿੱਤਾ ਹੈ। 1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਪਰ ਲੱਗਦਾ ਕਿ ਹੁਣ ਪਛੜ ਕੇ ਰਹਿ ਜੂਗੀ। ਨਮੀ ਵੱਧ ਗਈ ਜੇ ਫਸਲਾਂ ਦੇ ਵਿੱਚ, ਤਾਂ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਸ਼ਾਇਦ ਨਹੀਂ ਚੁੱਕੀ ਜਾਊਗੀ। ਇਹ ਮੀਂਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਝੋਨੇ ਦੀ ਫਸਲ ਦੀ ਪਹਿਲੀ ਖਰੀਦ ਦੇ ਲਈ ਵੱਡੀ ਚੁਣੌਤੀ ਬਣ ਸਕਦਾ ਹੈ, ਕਿਉਂਕਿ ਸੈਂਟਰ ਸਰਕਾਰ ਇਸ ਦਰਮਿਆਨ ਅੜਿੱਕੇ ਖੜ੍ਹੇ ਕਰ ਸਕਦੀ ਹੈ। ਇੰਨਾ ਜ਼ਿਆਦਾ ਮੀਂਹ ਪੈ ਰਿਹਾ ਪਿਛਲੇ ਲਗਾਤਾਰ 3 ਦਿਨਾਂ ਤੋਂ, ਫਸਲ ਦੇ ਵਿੱਚ ਨਮੀ ਆਉਣੀ ਤਾਂ ਸੁਭਾਵਿਕ ਹੈ। ਅਜਿਹੇ ਵਿੱਚ ਕੇਂਦਰ ਸਰਕਾਰ ਨਵੇਂ ਨਿਯਮ ਮੜ ਸਕਦੀ ਹੈ, ਹੋਰ ਸਖਤੀ ਕਰ ਸਕਦੀ ਹੈ। ਮੌਸਮ ਵਿਭਾਗ ਨੇ ਅੱਜ ਦੇ ਨਾਲ ਨਾਲ ਕੱਲ੍ਹ ਨੂੰ ਵੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। 27 ਅਤੇ 28 ਸਤੰਬਰ ਨੂੰ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਬਣ ਗਈ ਹੈ। ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਪੱਛਮੀ ਮਾਲਵੇ ਨੂੰ ਛੱਡ ਕੇ ਬਾਕੀ ਸੂਬੇ ਦੇ ਵਿੱਚ ਬੱਦਲਾਂ ਦੀ ਗਰਜ ਅਤੇ ਚਮਕ ਬਣੀ ਰਹੇਗੀ। ਮਾਝੇ ਵਿੱਚ ਹਲਕਾ ਮੀਂਹ, ਜਦਕਿ ਦੁਆਬੇ ਅਤੇ ਮਾਲਵੇ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਦਿੱਤੀ ਹੈ ਅਤੇ ਇਸ ਵਕਤ ਮੀਂਹ ਪੈ ਵੀ ਰਿਹਾ, ਬਿਲਕੁਲ ਨਹੀਂ ਰੁਕਿਆ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਅਤੇ ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਲਗਾਤਾਰ ਤੇਜ਼ ਹਵਾਵਾਂ ਦੇ ਨਾਲ ਮੀਂਹ ਲਗਾਤਾਰ ਪੈ ਹੀ ਰਿਹਾ। ਇਸ ਮੀਂਹ ਦਾ ਸਭ ਤੋਂ ਵੱਧ ਅਸਰ ਜਿੱਥੇ ਮੌਸਮ ਨੂੰ ਬਦਲਣ 'ਤੇ ਪੈ ਰਿਹਾ, ਉੱਥੇ ਹੀ ਫਸਲਾਂ 'ਤੇ ਸਭ ਤੋਂ ਵੱਧ ਅਸਰ ਪਿਆ। ਨਰਮਾ ਪੱਟੀ ਵਿੱਚ ਨਰਮੇ ਕਪਾਹ ਦੀ ਫਸਲ 'ਤੇ ਗੁਲਾਬੀ ਸੁੰਡੀ ਦਾ ਹਮਲਾ ਹੋਣ ਦਾ ਖਤਰਾ ਵੱਧ ਗਿਆ। ਹਾਲਾਂਕਿ ਚਿੱਟਾ ਮੱਛਰ ਜ਼ਰੂਰ ਮੀਂਹ ਨੇ ਧੋ ਦਿੱਤਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀਆਂ ਦੇ ਮੁਤਾਬਿਕ ਕਿਸਾਨਾਂ ਨੂੰ ਖਾਸਾ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇਸ ਮੀਂਹ ਤੋਂ ਬਾਅਦ ਸਪਰੇਅ ਕਰਨ ਦੀ ਲੋੜ ਪਵੇਗੀ। ਪਰ ਜੇ ਲਗਾਤਾਰ ਪੈ ਰਹੇ ਮੀਂਹ ਕਾਰਨ ਕੱਲ੍ਹ ਤੱਕ ਫਸਲਾਂ ਡਿੱਗੀ ਪਈਆਂ ਤਾਂ ਫਿਰ ਕਿਸਾਨ ਕੀ ਕਰਨਗੇ? ਕਿਵੇਂ ਇਸ ਵਰਦੇ ਮੀਂਹ ਦੇ ਵਿੱਚ ਆਪਣੇ ਖੇਤਾਂ ਨੂੰ ਬਚਾ ਕੇ ਰੱਖਣ? ਅਤੇ ਕਿਸਾਨਾਂ ਦੇ ਨਾਲ ਨਾਲ ਖੇਤ ਮਜ਼ਦੂਰ ਵੀ ਮਾਰੇ ਜਾਂਦੇ ਨੇ। ਖੇਤੀ ਵਿਭਾਗ ਦੇ ਡਾਇਰੈਕਟਰ ਗੁਰਬਿੰਦਰ ਸਿੰਘ ਮੁਤਾਬਿਕ ਜੇ ਮੌਸਮ ਇਸੇ ਤਰ੍ਹਾਂ ਦਾ ਬਣਿਆ ਰਿਹਾ ਤਾਂ ਫਸਲਾਂ 'ਤੇ ਅਸਰ ਜ਼ਰੂਰ ਪਊਗਾ। ਜੇ ਮੌਸਮ ਸਾਫ਼ ਹੋ ਗਿਆ ਤਾਂ ਕਾਫ਼ੀ ਬਚਾਅ ਹੋ ਸਕਦਾ ਹੈ। ਨਮੀ ਜੇ ਫਸਲਾਂ ਦੇ ਵਿੱਚ ਆ ਗਈ ਤਾਂ ਫੰਗਸ ਦਾ, ਯਾਨੀ ਕਿ ਉੱਲੀ ਦਾ ਡਰ ਹੈ, ਦਾਣੇ ਵੀ ਕਾਲੇ ਹੋ ਸਕਦੇ ਨੇ। ਸ਼ੁੱਕਰਵਾਰ ਨੂੰ ਮੀਂਹ ਸ਼ੁਰੂ ਹੋਇਆ ਸੀ, ਉਦੋਂ ਤਾਂ ਹਲਕਾ ਹਲਕਾ ਪਿਆ ਸੀ, ਪਰ ਸ਼ਨਿਚਰਵਾਰ ਨੂੰ ਤਾਂ ਮੀਂਹ ਨੇ ਝੜੀਆਂ ਲਾ ਦਿੱਤੀਆਂ, ਜਿਹੜੀਆਂ ਐਤਵਾਰ ਤੱਕ ਹੁਣ ਤੱਕ ਜਾਰੀ ਨੇ। ਹਾਲਾਂਕਿ ਇਸ ਮੀਂਹ ਨੇ ਗਰਮੀ ਜ਼ਰੂਰ ਘਟਾ ਦਿੱਤੀ ਹੈ। ਤੜਕੇ ਆਥਣੇ ਦੀ ਠੰਡ ਹੈ ਜਿਹੜੀ, ਉਹ ਮਹਿਸੂਸ ਕੀਤੀ ਜਾ ਸਕਦੀ ਹੈ। ਰਾਤ ਨੂੰ ਵੀ ਲੋਕਾਂ ਨੂੰ ਠੰਡ ਲੱਗਣ ਲੱਗ ਪਈ ਹੈ, ਏਸੀ ਤਾਂ ਭੁੱਲ ਹੀ ਗਏ ਨੇ। ਇਸ ਕਰਕੇ ਬਿਜਲੀ ਦੀ ਮੰਗ ਵੀ ਘਟੀ ਹੈ ਅਤੇ ਪਾਵਰਕੌਮ ਨੇ ਸਰਕਾਰੀ ਥਰਮਲ ਪਲਾਂਟ ਬੰਦ ਕਰ ਦਿੱਤੇ ਨੇ। ਪੰਜਾਬ ਦੇ ਵਿੱਚ ਤਾਂ ਮੀਂਹ ਲਗਾਤਾਰ ਪੈ ਹੀ ਰਿਹਾ, ਨਾਲ ਹੀ ਰਾਜਧਾਨੀ ਚੰਡੀਗੜ੍ਹ, ਹਰਿਆਣਾ ਅਤੇ ਦਿੱਲੀ ਦੇ ਵਿੱਚ ਵੀ ਮੀਂਹ ਅੱਸੂ ਦੇ ਮਹੀਨੇ ਵਿੱਚ ਸੌਣ ਦੇ ਰੰਗ ਦਿਖਾ ਰਿਹਾ। ਸਿਟੀ ਬਿਊਟੀਫੁੱਲ ਨੂੰ ਵੀ ਮੀਂਹ ਨੇ ਪੂਰੀ ਤਰ੍ਹਾਂ ਦੇ ਨਾਲ ਡੋਬ ਰੱਖਿਆ ਹੈ। ਪਾਣੀ ਦਾ ਨਿਕਾਸ ਇੱਥੇ ਵੀ ਸਹੀ ਨਾ ਹੋਣ ਕਰਕੇ ਸੜਕਾਂ 'ਤੇ ਕਈ ਫੁੱਟ ਉੱਚਾ ਪਾਣੀ ਖੜ੍ਹਦਾ ਦੇਖਿਆ ਗਿਆ। ਸੜਕਾਂ 'ਤੇ ਪਾਣੀ ਭਰਨ ਕਰਕੇ ਰਾਹਗੀਰ ਦਿਨ ਭਰ ਖੱਜਲ ਖੁਆਰ ਹੁੰਦੇ ਰਹੇ ਅਤੇ ਚੰਡੀਗੜ੍ਹ ਦੇ ਵਿੱਚ ਮੀਂਹ ਨੇ 4 ਸਾਲਾਂ ਦਾ ਰਿਕਾਰਡ ਤੋੜ ਦਿੱਤਾ। ਇੱਥੇ ਵੀ ਮੀਂਹ ਲਗਾਤਾਰ ਪੈ ਹੀ ਰਿਹਾ।